एचआर दी मतलब मेरे को क्वालिफिकेशन है, मैं एमबीए कीती हुई है, बट हम सवाल ये भी उठता है कि इतना पढ़े लिखे हो के असि इतनी छोटी जॉब क्यों कर रहे हैं। मैं बैंक च भी काम किया हुआ है, तो ऐदा है कि कहते कि मैं जिहड़ी डिलीवरी गर्ल का काम कर रही हूँ मैं अपने पैशन के तौर पर कर रही हूँ कि मैं ड्राइविंग करना पसंद है। सेकंड चीज़ कि मेरी अर्निंग बहुत ज़्यादा अच्छी है जो मैं बैंक दे विच काम करके नहीं कर पा रही थी। इन्दे नाल मतलब मेरा घर भी बहुत वधिया चल रहा है, मैं अपनी सिस्टर नूं पढ़ा रही हाँ लिखा रही हाँ, सब काम भी मेरा मतलब वधिया हो रहा है। ऐदां दी गल नहीं है कि जिहड़ा काम मुंडे कर सकते हैं वह कुड़ियाँ नहीं कर सकदियां। किसी के थले काम नहीं कर सकती बिकॉज ऑफ मैं जो बैंक सी मैं डेली दी 150-200 कॉल्स आदि सी, मैं डिप्रैसड हो रही थी उस चीज़ तो। तो हूँ यह है कि हूँ मैं किसी की कोई टेंशन नहीं है, जो मेरे घर कोई काम है मैं आई डी बंद करती मैं घर चली गई। रिश्तेदार तो बोलते ही है, उन्होंने काम है बोलना। सैकेंड चीज़ कि उन्होंने मैं कमा के नहीं देना, कमाना मैं आप ही है। कुड़ियां हैं 15,000 की जॉब भी कर दी हैं पर वो जॉब च इन्ना सफ़र कर जाती है कि मैं तुहानू की दसा, अजकल दे ऑफिसिज हरासमेंट भी होंदी है, अजकल दे ऑफिसिज च गर्ल्स नू इन्ना हरास किया जाता है काम पिछे कि वो घर ही बैठ जांदियां ने। जे तुसीं अपने आप च हिम्मत रखोगे ना तो तुहानू कोई रोक नहीं सकता कि तुसीं कोई काम। सत श्री अकाल, तुसीं देख रहे हो स्काई न्यूज़ पंजाब ते मैं हाँ साहिल। जेकर गल करिए अजोकी दुनिया की, तो अजोकी दुनिया के जिथे ये गल कही जाती है कि मर्द हर पास मल्ला मारते हैं, उत्थे ही औरतां भी हुण घट नहीं है, क्योंकि अक्सर ये गल की जाती है वुमेन एम्पावरमेंट की या फिर वुमेन इक्वैलिटी की। जिथे गल करिए अक्सर ये गल सुन आती है, कहिंदे कि मर्द जिहड़े हुंदे ने शायद ज़्यादा ताकतवर हुंदे ने औरतां नूं, पर अजोका समाज ये जरूर भुल जाता है कि जे औरत एक मर्द नूं जन्म दे सकती है तो उस मर्द का मुकाबला भी कर सकती है, उस मर्द की बराबरी खड़ी होकर अपने घर नूं चला भी सकती है, अपनी परिवार की जिम्मेदारियां भी सांभ सकती है, तो उन्हां सारियां समाजिक जिम्मेदारियां नूं भी निभा सकती है जिस नूं लैके लोग अक्सर सवाल खड़े करते हैं। तुसीं सोच रहे होवोंगे अज असीं ये गल्लां क्यों कर रहे हैं, क्योंकि अज मैं थोड़ी एक ऐसी महिला ना मुलाकात करवा जा रहा जो कि अजिहा काम करती है जिस दे विच अक्सर देखा गया कि सिर्फ मर्द ही अगे आते हैं, वो काम है फूड डिलीवरी का। अज सर नाल स्काई न्यूज़ ते मौजूद है अकविंदर कौर जो कि स्विगी दे विच एक डिलीवरी लेडी का काम करती है। सवेरे 8 बजे तो यह काम करना शुरू कर देंगे ने, तो रात लंबे समय तक काम करते रहते हैं। एक तगड़ी मिसाल है उन औरतों के लिए जो अजोके समय के काम पाल दी ने या फिर काम करना चाहदियां ने। वुमेन एम्पावरमेंट की गल करिए एक लेडी का जो बराबरी का दर्जा देने की गल की जाती मर्दा दे उस बाबत सीधी एक मिसाल है। अकविंदर कौर गल कर रहे हैं। अकविंदर जी बहुत बहुत स्वागत स्काई न्यूज़। सो अकविंदर, सब तो पहले मैं जानना चाहना तुसी स्विगी दे विच डिलीवरी लेडी का काम कर रहे हो, किस तरह मन दे विच आया कि तुसी डिलीवरी लेडी वाला काम करना? मन दे विच ऐदा नहीं आया कि मतलब कि मैं ये काम करना है या ये काम छोटा है, बिकॉज ऑफ मैं वैल एजुकेटिड हाँ, बट ऐदा दी गल है कि मैं बैंक च भी काम किया होया, तो ऐदा है कि कहिंदे कि मैं जिहड़ी डिलीवरी गर्ल का काम कर रही हूँ मैं अपने पैशन के तौर पर कर रही हूँ कि मैं ड्राइविंग करना पसंद है। सैकेंड चीज़ कि मेरी अर्निंग बहुत ज़्यादा अच्छी है जो मैं बैंक दे विच काम करके नहीं कर पा रही थी, तो इन्दे नाल मतलब मेरा घर भी बहुत वधिया चल रहा है, मैं अपनी सिस्टर नूं पढ़ा रही हाँ लिखा रही हाँ, सब काम भी मेरा मतलब वधिया हो रहा है। ऐदा की गल नहीं है कि जिहड़ा काम मुंडे कर सकते वह कुड़ियाँ नहीं कर सकदियां। तुसीं कहा कि तुसीं वैल एजुकेटिड हो, आपां जरूर जानना चाहवांगे की पढ़ाई की हुई है तुसीं? सर मैं MBA फाइनेंस
ਫਾਈਨੈਂਸ ਤੇ ਐਚਆਰ ਦੀ ਮਤਲਬ ਮੇਰੇ ਕੋਲ ਕੁਆਲੀਫਿਕੇਸ਼ਨ ਹੈ ਮੈਂ ਐਮਬੀਏ ਕੀਤੀ ਹੋਈ ਹੈ ਬਟ ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਇੰਨਾ ਪੜ੍ਹੇ ਲਿਖੇ ਹੋ ਕੇ ਅਸੀਂ ਇੰਨੀ ਛੋਟੀ ਜੋਬ ਕਿਉਂ ਕਰ ਰਹੇ ਹਾਂ ਅੱਜ ਦੇ ਟਾਈਮ 'ਚ ਤੁਹਾਨੂੰ ਵੀ ਪਤਾ ਹੈ ਕਿ ਕਰੋਨਾ ਦਾ ਦੌਰ ਆਇਆ ਉਹਦੇ ਕਰਕੇ ਕਿਸ ਕੰਪਨੀ ਨੇ ਮੇਰਾ ਸਾਥ ਦਿੱਤਾ ਮੇਰਾ ਸਾਥ ਸਵੀਗੀ ਕੰਪਨੀ ਨੇ ਦਿੱਤਾ ਜਿਨ੍ਹਾਂ ਨੇ ਮੇਰੀ ਆਈਡੀ ਓਨ ਕੀਤੀ ਮੈਂ 3 ਅਪ੍ਰੈਲ ਤੋਂ ਹੀ ਕੰਮ ਕਰਨਾ ਸਟਾਰਟ ਕੀਤਾ ਪੂਰੇ ਮੰਥ ਮੈਂ ਕੰਮ ਕੀਤਾ ਮੈਨੂੰ ਅਰਨਿੰਗ ਵੀ ਬਹੁਤ ਅੱਛੀ ਆਈ ਅਤੇ ਇਸ ਕਰਕੇ ਤੁਹਾਡਾ ਇਹ ਨਹੀਂ ਹੈ ਕਿ ਮੇਨ ਮੋਟਿਵ ਇਹ ਨਹੀਂ ਹੈ ਕਿ ਤੁਸੀਂ ਕਿਤੇ ਮਤਲਬ ਵੈਲ ਐਜੂਕੇਟਿਡ ਤੁਸੀਂ ਹੋ ਤੁਸੀਂ ਮਤਲਬ ਜੋਬ ਕੋਈ ਏਸੀ ਵਾਲੀ ਭਾਲਦੇ ਹੋ ਜਾਂ ਕੁਛ ਹੈ ਇਹ ਵੀ ਜ਼ਰੂਰੀ ਹੈ ਕਿ ਤੁਸੀਂ ਅਰਨਿੰਗ ਵੀ ਦੇਖਣੀ ਹੈ ਅੱਜ ਦੇ ਟਾਈਮ 'ਚ ਕਰੋਨਾ ਦੇ ਦੌਰ ਨੂੰ ਦੇਖਦੇ ਹੋਏ ਮਨੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੋ ਚੁੱਕੀ ਹੈ ਅਤੇ ਉਸ ਮਤਲਬ ਏਸੀ ਕਰਕੇ ਮੈਂ ਇਹੋ ਜੋਬ ਕਰ ਰਹੀ ਹਾਂ ਤੁਸੀਂ ਕਿਹਾ ਕਿ ਤੁਸੀਂ ਐਮਬੀਏ ਕੀਤੀ ਹੋਈ ਹੈ ਫਾਈਨੈਂਸ ਵਿੱਚ ਐਚਆਰ ਦੇ ਵਿੱਚ ਐਮਬੀਏ ਕਰਕੇ ਅਕਸਰ ਜਿਵੇਂ ਨੋਰਮਲ ਕਿਸੇ ਦੀ ਗੱਲ ਕਰਾਂ ਖਾਸ ਕਰਕੇ ਕੁੜੀਆਂ ਦੀ ਇੱਕ ਗੱਲ ਆਖੀ ਜਾਂਦੀ ਆ ਕਿ ਕੁੜੀਆਂ ਨੂੰ ਸਿਟਿੰਗ ਜੋਬ ਕਰਨ ਦੀ ਕਹਿੰਦੇ ਕਿ ਸਿਟਿੰਗ ਜੋਬ ਕਰਾ ਦਿਓ ਕੁੜੀਆਂ ਨੂੰ ਐਮਬੀਏ ਕੀਤੀ ਹੋਈ ਹੈ ਕਿਸੇ ਚੰਗੇ ਭਲੇ ਏਸੀ ਦਫ਼ਤਰਾਂ ਤੁਸੀਂ ਵੀ ਜ਼ਿਕਰ ਕੀਤਾ ਏਸੀ ਦਫ਼ਤਰਾਂ 'ਚ ਬਹਿ ਕੇ ਕੋਈ ਕੁੜੀ ਕੰਮ ਕਰੇ ਤੁਸੀਂ ਆਪ ਵੀ ਬੈਂਕਾਂ 'ਚ ਕੰਮ ਕਰਕੇ ਫਿਰ ਲੱਗਦਾ ਨਹੀਂ ਇਹ ਕੰਮ ਕਿਤੇ ਨਾ ਕਿਤੇ ਔਖਾ ਹੈ ਕਿਉਂਕਿ ਤੁਸੀਂ ਆਲਰੇਡੀ ਬੈਂਕ 'ਚ ਕੰਮ ਕੀਤਾ ਵੀ ਹੋਇਆ ਹੈ ਨਾ ਅਤੇ ਹੁਣ ਜਿਹੜਾ ਕੰਮ ਕਰ ਰਹੇ ਹੋ ਇਹਦੇ ਤੁਸੀਂ ਥਾਂ ਥਾਂ ਜਾਣਾ ਵੱਖ ਵੱਖ ਰੈਸਟੋਰੈਂਟਸ ਜਾ ਕੇ ਉੱਥੇ ਆਰਡਰ ਪਿੱਕ ਕਰਨਾ ਫਿਰ ਵੱਖ ਵੱਖ ਲੋਕਾਂ ਦੇ ਘਰ ਜਾ ਕੇ ਉਹਨੂੰ ਡਿਲੀਵਰ ਕਰਨਾ ਨਹੀਂ ਨਹੀਂ ਸਰ ਕੋਈ ਔਖਾ ਨਹੀਂ ਹੈ ਲੋਕਾਂ ਨੂੰ ਲੱਗਦਾ ਕਿ ਇਹ ਔਖਾ ਕੰਮ ਹੈ ਅਤੇ ਜਾਂ ਲੋਕਾਂ ਦੀ ਸੋਚ ਹੀ ਇੱਦਾਂ ਦੀ ਹੋ ਗਈ ਹੈ ਕਿ ਕੋਈ ਗਰਲ ਇੱਦਾਂ ਦਾ ਕੰਮ ਕਰ ਨਹੀਂ ਸਕਦੀ ਸੈਕਿੰਡ ਚੀਜ਼ ਤੁਹਾਨੂੰ ਮੈਂ ਦੱਸਦੀ ਹਾਂ ਮੈਂ ਹੁਣ ਕਿਸੇ ਦੇ ਥੱਲੇ ਕੰਮ ਨਹੀਂ ਕਰ ਸਕਦੀ ਬਿਕੋਜ਼ ਆਫ ਮੈਂ ਜਦੋਂ ਬੈਂਕ 'ਚ ਸੀ ਮੈਨੂੰ ਡੇਲੀ ਦੀ 150-200 ਕਾਲਸ ਆਉਂਦੀਆਂ ਸੀ ਮੈਂ ਡਿਪਰੈਸਡ ਹੋ ਰਹੀ ਸੀ ਉਸ ਚੀਜ਼ ਤੋਂ ਅਤੇ ਹੁਣ ਇਹ ਹੈ ਕਿ ਹੁਣ ਮੈਨੂੰ ਕਿਸੇ ਦੀ ਕੋਈ ਟੈਨਸ਼ਨ ਨਹੀਂ ਹੈ ਜੇ ਮੇਰੇ ਘਰ ਕੋਈ ਕੰਮ ਹੈ ਮੈਂ ਆਈਡੀ ਬੰਦ ਕਰਤੀ ਮੈਂ ਘਰ ਚਲੀ ਗਈ ਮਤਲਬ ਕਿਸੇ ਦੇ ਥੱਲੇ ਕੰਮ ਨਹੀਂ ਕਰ ਰਹੀ ਮੈਂ ਹੁਣ ਔਰ ਨਾ ਹੀ ਮੈਂ ਹੁਣ ਕਰ ਸਕਦੀ ਹਾਂ ਬਿਕੋਜ਼ ਆਫ ਕਿ ਮੈਨੂੰ 4 ਸਾਲ ਹੋ ਗਿਆ ਮੈਂ ਇਹੀ ਕੰਮ ਕਰ ਰਹੀ ਹਾਂ ਅਤੇ ਮੈਨੂੰ ਇਸ ਕੰਮ 'ਚ ਖੁਸ਼ੀ ਮਿਲਦੀ ਹੈ ਤੁਸੀਂ ਕਿਹਾ ਤੁਹਾਡੇ ਪਰਿਵਾਰ 'ਚ ਤੁਹਾਡੀ ਇੱਕ ਭੈਣ ਹੈ ਹੋਰ ਕੌਣ ਕੌਣ ਹੈ ਤੁਹਾਡੇ ਪਰਿਵਾਰ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਮੇਰੇ ਪਰਿਵਾਰ 'ਚ ਹੈ ਮੇਰੇ ਮੰਮੀ ਪਾਪਾ ਮੇਰੀ ਵੱਡੀ ਸਿਸਟਰ ਹੈ ਉਹ ਆਏ ਹੋਏ ਹੈ ਮੇਰਾ ਬ੍ਰਦਰ ਹੈ ਮਤਲਬ ਪ੍ਰੋਪਰ ਵਧੀਆ ਫੈਮਲੀ ਹੈ ਇੱਦਾਂ ਨਹੀਂ ਵਧੀਆ ਫੈਮਲੀ ਤੋਂ ਬਿਲੋਂਗ ਕਰਦੀ ਹਾਂ ਬਥੇਰੇ ਰਿਸ਼ਤੇਦਾਰ ਹੈ ਜਿਨ੍ਹਾਂ ਨੂੰ ਪਤਾ ਹੈ ਮੈਂ ਕੰਮ ਕਰਦੀ ਹਾਂ ਇਹ ਵਾਲਾ ਬਟ ਕਈ ਸਵਾਲ ਵੀ ਚੱਕਦੇ ਹੈ ਕਿ ਉਹਨੂੰ ਕੋਈ ਨਾ ਪੜ੍ਹ ਲਿਖ ਕੇ ਇਹ ਕੰਮ ਕਿਉਂ ਕਰ ਰਹੀ ਹੈ ਮੇਰਾ ਸਵਾਲ ਅੱਗੇ ਆਉਣ ਲੱਗਿਆ ਤੁਸੀਂ ਕਿ ਰਿਸ਼ਤੇਦਾਰਾਂ ਦੀ ਤੁਸੀਂ ਆਪੇ ਹੀ ਗੱਲ ਕਰਦੀ ਰਿਸ਼ਤੇਦਾਰ ਸਵਾਲ ਵੀ ਚੁੱਕਦੇ ਹੋਣਗੇ ਕਿ ਇੰਨਾ ਪੜ੍ਹਾਈ ਲਿਖਾਈ ਕਰ ਲਈ ਇੰਨਾ ਪੜ੍ਹਾਈਆਂ 'ਤੇ ਪੈਸਾ ਵੀ ਖਰਚ ਲਿਆ ਫਿਰ ਵੀ ਨੌਕਰੀ ਸਵੀਗੀ ਦੀ ਉਹ ਵੀ ਡਿਲੀਵਰੀ ਲੇਡੀ ਸਰ ਸੈਕਿੰਡ ਚੀਜ਼ ਹੈ ਰਿਸ਼ਤੇਦਾਰ ਤਾਂ ਬੋਲਦੇ ਹੀ ਆ ਉਹਨਾਂ ਦਾ ਕੰਮ ਹੈ ਬੋਲਣਾ ਸੈਕਿੰਡ ਚੀਜ਼ ਕਿ ਉਹਨਾਂ ਨੇ ਮੈਨੂੰ ਕਮਾ ਕੇ ਨਹੀਂ ਦੇਣਾ ਕਮਾਉਣਾ ਮੈਂ ਆਪ ਹੀ ਹੈ ਠੀਕ ਹੈ ਮੇਰਾ ਪੈਸ਼ਨ ਹੈ ਮੈਂ ਵਧੀਆ ਕੰਮ ਕਰ ਰਹੀ ਹਾਂ ਚੰਡੀਗੜ੍ਹ ਜਿਹੀ ਸਿਟੀ ਹੈ ਠੀਕ ਹੈ ਅਤੇ ਮੈਂ ਹੁਣ ਛੋਟੀ ਸਿਟੀ 'ਚ ਵੀ ਸਫ਼ਰ ਨਹੀਂ ਕਰ ਸਕਦੀ ਜੇ ਮੈਂ ਕਹਾਂ ਕਿ ਮੈਂ ਵਾਪਸੀ ਆਪਣੇ ਹੋਮ ਟਾਊਨ ਜਾ ਕੇ ਕੰਮ ਕਰ ਲਾਂ ਤਾਂ ਮੈਂ ਨਹੀਂ ਕਰ ਪਾਵਾਂਗੀ ਸ਼ਾਇਦ ਕਿ ਇੱਥੋਂ ਦਾ ਐਟਮੋਸਫੇਅਰ ਇੱਥੋਂ ਦਾ ਮਤਲਬ ਰਹਿਣ ਸਹਿਣ ਕਸਟਮਰਾਂ ਤੋਂ ਵੀ ਬਹੁਤ ਅੱਛੇ ਰਿਸਪੋਂਸ ਮਿਲਦੇ ਆ ਇੱਦਾਂ ਦੀ ਗੱਲ ਨਹੀਂ ਹੈ ਕਿ ਹਰ ਕਸਟਮਰ ਬੇਕਾਰ ਹੀ ਮਿਲਦਾ ਕਈ ਕਸਟਮਰ ਬਹੁਤ ਸਰਾਹਨਾ ਕਰਦੇ ਕਿ ਮੈਮ ਤੁਸੀਂ ਡਿਲੀਵਰੀ ਕਰ ਰਹੇ ਹੋ ਇਸ ਟਾਈਮ ਮੈਂ ਰਾਤੀਂ 10-10 ਵਜੇ ਤੱਕ ਵੀ ਕੰਮ ਕਰਦੀ ਹਾਂ ਇੱਦਾਂ ਦੀ ਗੱਲ ਨਹੀਂ ਹੈ ਮੈਨੂੰ ਇੱਦਾਂ ਤਾਂ ਕੋਈ ਨਹੀਂ ਲੱਗਿਆ ਕਈ ਲੋਕ ਕਹਿੰਦੇ ਆ ਯਾਰ ਕੁੜੀ ਕੰਮ ਕਰ ਰਹੀ ਹੈ ਕੱਲ੍ਹ ਨੂੰ ਇਹਦੇ ਨਾਲ ਕੁਝ ਗਲਤ ਹੋ ਜਾਏਗਾ ਗਲਤ ਤਾਂ ਹੁੰਦਾ ਜੇ ਸਾਡੇ 'ਚ ਕੋਈ ਹਿੰਮਤ ਨਾ ਹੋਏ ਜਦ ਤੱਕ ਕੁੜੀ ਹਿੰਮਤ ਕਰੇਗੀ ਤਦ ਤੱਕ ਸਭ ਕੁਝ ਸਹੀ ਰਹੇਗਾ ਅਤੇ ਮੈਂ ਮੈਰਿਜ ਦਾ ਮੁੰਡਿਆਂ ਵਰਗੀ ਹਿੰਮਤ ਹੈ ਕਿਉਂਕਿ ਮੈਨੂੰ ਵੀ ਸ਼ੁਰੂ ਤੋਂ ਮੇਰੇ ਪੇਰੈਂਟਸ ਨੇ ਮੁੰਡਿਆਂ ਵਾਂਗੂ ਪਾਲ ਪੋਸ ਕੇ ਵੱਡਾ ਕੀਤਾ ਅਤੇ ਮੈਨੂੰ ਇੱਦਾਂ ਨਹੀਂ ਲੱਗਦਾ ਕਿ ਕੁੜੀ ਕੋਈ ਵੀ ਕੰਮ ਨਹੀਂ ਕਰ ਸਕਦੀ ਹੋਮ ਟਾਊਨ ਕਿਹੜਾ ਤੁਹਾਡਾ ਹੋਮ ਟਾਊਨ ਸਰ ਮੈਂ ਕਰਨਾਲ ਤੋਂ ਬਿਲੋਂਗ ਕਰਦੀ ਹਾਂ ਅਤੇ ਤੁਹਾਡੇ ਫਿਰ ਜੇ ਮੈਂ ਗੱਲ ਕਰਾਂ ਤੁਹਾਡੀ ਆਪਣੀ ਜੋ ਫੈਮਲੀ 'ਚ ਰਿਸ਼ਤੇਦਾਰ ਦਾ ਚਲੋ ਤੁਸੀਂ ਕਿਹਾ ਕਿ ਸਵਾਲ ਚੁੱਕਦੇ ਆ ਤੁਹਾਡੀ ਆਪਣੀ ਫੈਮਲੀ ਦੇ ਵਿੱਚ ਕੀ ਤੁਹਾਡੀ ਫੈਮਲੀ ਨੇ ਜਦੋਂ ਤੁਸੀਂ ਇਹ ਫੈਸਲਾ ਲਿੱਤਾ ਸੀ ਪਹਿਲੇ ਸਪੋਰਟ ਕੀਤਾ ਸੀ ਤੁਹਾਨੂੰ ਜਾਂ ਫਿਰ ਉਹਨਾਂ ਨੇ ਵੀ ਕੋਈ ਸਵਾਲ ਚੱਕੇ ਸੀਗੇ ਅਤੇ ਇਸ ਖਾਸ ਕਰਕੇ ਜਦੋਂ ਤੁਸੀਂ ਸਵੀਗੀ ਦੀ ਨੌਕਰੀ ਕਰ ਰਹੇ ਹੋ ਇਸ ਨੌਕਰੀ ਦੇ ਦਰਮਿਆਨ ਤੁਸੀਂ ਸ਼ਾਇਦ ਇਹ ਵੀ ਇੱਕ ਆਪਾਂ ਤੁਸੀਂ ਜ਼ਿਕਰ ਕੀਤਾ ਸੀ ਕਿ ਤੁਸੀਂ ਆਪਣੀ ਭੈਣ ਦੀ ਪੜ੍ਹਾਈ ਕਰਾਈ ਆ ਕਿਹੜੀ ਪੜ੍ਹਾਈ ਆਪਣੀ ਭੈਣ ਦੀ ਕਰਾਈ ਆ ਸਰ ਮੈਂ ਉਹ +2 ਉਹਨੇ ਉੱਥੇ ਪਿੰਡ 'ਚ ਕੀਤੀ ਸੀ ਬਾਕੀ ਮੈਂ ਮਤਲਬ ਉਹਨਾਂ ਨੂੰ ਗ੍ਰੈਜੂਏਸ਼ਨ ਅਤੇ ਪੋਸਟ ਗ੍ਰੈਜੂਏਸ਼ਨ ਉਹਨਾਂ ਨੇ ਕਰ ਲਈ ਹੈ 1 ਈਅਰ ਦਾ ਮੈਂ ਡਿਪਲੋਮਾ ਵੀ ਕਰਾ ਦਿੱਤਾ ਹੁਣ ਬਸ ਉਹਦੀ ਜੋਬ ਦੀ ਤਿਆਰੀ ਹੈ ਉਹੀ ਹੈ ਕਿ ਉਹ ਵੈਲ ਸੈਟਲਡ ਹੋ ਜਾਏ ਉਦੋਂ ਬਾਅਦ ਮੈਂ ਵੀ ਆਪਣੀ ਜ਼ਿੰਦਗੀ ਬਾਰੇ ਸੋਚਾਂਗੀ ਇੱਦਾਂ ਨਹੀਂ ਹੈ ਸੋਚਣਾ ਨਹੀਂ ਫਿਰ ਉਹਨਾਂ ਨੇ ਸਪੋਰਟ ਕੀਤਾ ਸੀ ਜਦੋਂ ਤੁਸੀਂ ਪਹਿਲਾਂ ਸਵੀਗੀ ਵਾਲਾ ਕੰਮ ਸ਼ੁਰੂ ਕੀਤਾ ਕਿ ਨਹੀਂ ਮੈਂ ਸਵੀਗੀ ਦਾ ਕੰਮ ਕਰਨ ਲੱਗੀ ਹਾਂ ਜਾਂ ਫਿਰ ਉਹਨਾਂ ਨੂੰ ਜਦੋਂ ਪਤਾ ਲੱਗਿਆ ਕੀ ਉਹਨਾਂ ਦਾ ਰਿਐਕਸ਼ਨ ਕੀ ਸੀਗਾ ਨਹੀਂ ਨਹੀਂ ਉਹਨਾਂ ਨੂੰ ਪਹਿਲੇ ਪਤਾ ਨਹੀਂ ਸੀ ਕਿ ਮੈਂ ਕੀ ਜੋਬ ਕਰ ਰਹੀ ਬਿਕੋਜ਼ ਆਫ ਮੈਂ ਇਹਦੇ ਨਾਲ ਨਾਲ ਐਜ਼ ਅ ਫਰੀਲਾਂਸਰ ਵੀ ਲੋਨ 'ਚ ਕੰਮ ਕਰ ਰਹੀ ਸੀਗੀ ਬਟ ਜਦੋਂ ਉਹਨਾਂ ਨੂੰ ਪਤਾ ਲੱਗਿਆ ਫਿਰ ਉਹਨਾਂ ਨੇ ਮਤਲਬ ਥੋੜ੍ਹਾ ਰਿਐਕਟ ਵੀ ਕੀਤਾ ਕਿ ਇੱਦਾਂ ਦਾ ਕੰਮ ਮਤਲਬ ਨਹੀਂ ਇੰਨਾ ਪੜ੍ਹ ਲਿਖ ਕੇ ਬਹੁਤ ਮਤਲਬ ਉਹਨਾਂ ਨੇ ਕਿਹਾ ਵੀ ਕਿ ਤੂੰ ਹਜੇ ਵੀ ਕਹਿੰਦੇ ਆ ਮੇਰੀ ਵੱਡੇ ਸਿਸਟਰ ਆ ਉਹ ਹਜੇ ਵੀ ਕਹਿੰਦੇ ਆ ਕਿ ਤੂੰ ਇਹ ਜੋਬ ਛੱਡ ਦੇ ਮਤਲਬ ਆਪਣਾ ਬਟ ਮੈਂ ਹੁਣ ਇੱਦਾਂ ਦੀ ਮੇਰਾ ਉਹ ਹੋ ਗਿਆ ਜੋਬ ਨਾਲ ਪਿਆਰ
ਪੇਰੈਂਟਸ ਕਹਿੰਦੇ ਵੀ ਹੋਣਗੇ ਕਿ ਹਾਂਜੀ ਉਮਰ ਹੋ ਗਈ ਆ ਵਿਆਹ ਵਿਊ ਕਰ ਲਓ ਕੁਛ ਇਹਦੇ ਬਾਰੇ ਬੋਲਦੇ ਆ ਨਹੀਂ ਨਹੀਂ ਪਾਪਾ ਬੋਲਦੇ ਆ ਕਈ ਵਾਰ ਮੰਮਾ ਵੀ ਕਹਿ ਦਿੰਦੇ ਆ ਕਿ ਆਪਣੇ ਬਾਰੇ ਸੋਚੋ ਥੋੜਾ ਜਿਹਾ ਕੀ ਪਿਆ ਬਟ ਸਰ ਅੱਜ ਦਾ ਟਾਈਮ ਹੀ ਇੱਦਾਂ ਦਾ ਹੋ ਗਿਆ ਕਿ ਅਗਰ ਚਲੋ ਮੰਨਦੇ ਹਾਂ ਅਸੀਂ ਵਿਆਹ ਕਰਾ ਲਈਏ ਕੱਲ੍ਹ ਨੂੰ ਫੈਮਿਲੀ ਦੇ ਨਾਲ ਸੈਟਲ ਨਾ ਹੋ ਪਾਈਏ ਕਿਉਂਕਿ ਜੋਬ ਇੱਦਾਂ ਦੀ ਹੋ ਚੁੱਕੀ ਹੈ ਕੀ ਪਤਾ ਅਗਲੇ ਮਤਲਬ ਸਸੁਰਾਲ ਵਾਲੇ ਜਾਂ ਕੁਛ ਵੀ ਸਹੁਰਾ ਜਿਹੜਾ ਪਰਿਵਾਰ ਹੈ ਉਹ ਇਸ ਚੀਜ਼ ਨੂੰ ਅਲਾਓ ਕਰੇ ਨਾ ਕਰੇ ਤਾਂ ਉਸ ਚੀਜ਼ ਨੂੰ ਵੀ ਹੁੰਦਾ ਕਿ ਜਦ ਖੁਦ 'ਤੇ ਡਿਪੈਂਡ ਆ ਅੱਜ ਦੇ ਟਾਈਮ 'ਚ ਖੁਦ 'ਤੇ ਡਿਪੈਂਡ ਆ ਇੰਨਾ ਸੱਚੇ ਪਾਤਸ਼ਾਹ ਮੇਰ ਰੱਖੇ ਬਾਕੀ ਦੇਖਾਂਗੇ ਅੱਗੋਂ ਲਾਈਫ ਬਾਰੇ ਵੀ ਸੋਚਾਂਗੇ ਜੇ ਕੁਛ ਸਹੀ ਰਿਹਾ ਕੀ ਤੁਹਾਡਾ ਪਰਿਵਾਰ ਹੁਣ ਤੁਹਾਡੇ ਨਾਲ ਰਹਿੰਦਾ ਜਾਂ ਫਿਰ ਤੁਹਾਡੇ ਨਾਲ ਇੱਥੇ ਕੌਣ ਕੌਣ ਰਹਿੰਦਾ ਨਹੀਂ ਨਹੀਂ ਇੱਥੇ ਮਤਲਬ ਮੈਂ ਮੇਰੀ ਫਰੈਂਡ ਅਤੇ ਨਾਲ ਸਿਸਟਰ ਰਹਿੰਦੇ ਆ ਆਪਾਂ ਪ੍ਰੋਪਰ ਘਰ ਦੀ ਫੈਮਿਲੀ ਦੀ ਤਰ੍ਹਾਂ ਹੀ ਰਹਿੰਦੇ ਹਾਂ ਬਾਕੀ ਜਿਹੜਾ ਮੇਰਾ ਪੇਰੈਂਟਸ ਨੇ ਹਾਂ ਤੁਹਾਡੇ ਪੇਰੈਂਟਸ ਹਾਂ ਉਹ ਹੋਮ ਟਾਊਨ ਹੀ ਰਹਿੰਦੇ ਆ ਤੇ ਹੁਣ ਮਤਲਬ ਹਾਲੇ ਵੀ ਤੁਸੀਂ ਕਿਹਾ ਕਿ ਕਿਤੇ ਨਾ ਕਿਤੇ ਉਹ ਸਵਾਲ ਜ਼ਰੂਰ ਚੁੱਕਦੇ ਆ ਠੀਕ ਨੇ ਕਿ ਕਿੱਦਾਂ ਹਾਲੇ ਵੀ ਕਿਤੇ ਨਾ ਕਿਤੇ ਵਿੱਚ ਇੱਕ ਕਹਿੰਦੇ ਕਿ ਦਰਾਰ ਜੀ ਜਾਂ ਫਿਰ ਇਮੋਸ਼ਨਲ ਕੁਛ ਹੋ ਜਾਂਦਾ ਹੋਣਾ ਨਹੀਂ ਨਹੀਂ ਵੈਸੇ ਤਾਂ ਹੁਣ ਉਹ ਕੁਛ ਕਹਿੰਦੇ ਨਹੀਂ ਗਏ ਕਿ ਕਿਉਂਕਿ ਉਹਨਾਂ ਨੂੰ ਪਤਾ ਕਿ ਇਹਨੇ ਆਪਣੀ ਮਰਜ਼ੀ ਕਰਨੀ ਹੈ ਬਾਕੀ ਆਉਂਦੇ ਜਾਂਦੇ ਨੇ ਮਿਲਦੇ ਗੁਲਦੇ ਨੇ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਉਹਨਾਂ ਨਾਲ ਵੀ ਅਤੇ ਬਾਕੀ ਮੈਂ ਇੰਨਾ ਹੀ ਕਹਿਣਾ ਚਾਹਾਂਗੀ ਕਿ ਗਰਲਸ ਨੂੰ ਵੀ ਥੋੜ੍ਹਾ ਹਿੰਮਤ ਕਰਕੇ ਆਪਣਾ ਕੰਮ ਕਰਨਾ ਚਾਹੀਦਾ ਠੀਕ ਹੈ ਜੇ ਤੁਸੀਂ ਆਪਣੇ ਆਪ 'ਚ ਹਿੰਮਤ ਰੱਖੋਗੇ ਨਾ ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ ਕਿ ਤੁਸੀਂ ਕੋਈ ਕੰਮ ਅੱਜ ਕੱਲ੍ਹ ਲੋਕ ਏਸੀਆਂ 'ਚ ਬੈਠ ਕੇ ਬਹੁਤ ਕੰਮ ਕਰਨਾ ਚਾਹੁੰਦੇ ਨੇ ਪਰ ਕੋਈ ਇਹ ਚੀਜ਼ ਨਹੀਂ ਦੇਖਦਾ ਕਿ ਅੱਜ ਦੇ ਟਾਈਮ 'ਚ ਅੱਗੋਂ ਜੇ ਅਸੀਂ ਆਪਣੀ ਸਰਵਾਈਵ ਕਰਨਾ ਜਾਂ ਕੁਛ ਕਰਨਾ ਉਹਦੀ ਸੇਵਿੰਗ ਕਿੱਦਾਂ ਕਰੀਏ ਕਈ ਕੁੜੀਆਂ ਹੈ 15,000 ਦੀ ਜੋਬ ਵੀ ਕਰਦੇ ਹੈ ਪਰ ਉਹ ਜੋਬ 'ਚ ਇੰਨਾ ਸਫ਼ਰ ਕਰ ਜਾਂਦੀ ਹੈ ਕਿ ਮੈਂ ਤੁਹਾਨੂੰ ਕੀ ਦੱਸਾਂ ਅੱਜ ਕੱਲ੍ਹ ਦੇ ਆਫਿਸਿਸ ਹਰਾਸਮੈਂਟ ਵੀ ਹੁੰਦੀ ਹੈ ਅੱਜ ਕੱਲ੍ਹ ਦੇ ਆਫਿਸਿਸ ਵਿੱਚ ਗਰਲਸ ਨੂੰ ਇੰਨਾ ਹਰਾਸ ਕੀਤਾ ਜਾਂਦਾ ਕੰਮ ਪਿੱਛੇ ਕਿ ਉਹ ਘਰ ਹੀ ਬੈਠ ਜਾਂਦੀਆਂ ਨੇ ਘਰ ਬੈਠਣ ਦੇ ਨਾਲ ਫਿਰ ਪੇਰੈਂਟਸ ਸੋਚਦੇ ਨੇ ਜੇ ਘਰ ਹੀ ਬੈਠ ਗਏ ਇਹਦਾ ਵਿਆਹ ਕਰੋ ਅਤੇ ਆਪਣੇ ਆਪ ਅੱਗੇ ਦੇਖੇ ਬਟ ਮੈਂ ਇੰਨਾ ਹੀ ਕਹਿਣਾ ਚਾਹਾਂਗੀ ਮੇਰਾ ਇੰਨਾ ਹੀ ਮਤਲਬ ਗਰਲਸ ਨੂੰ ਇੰਨਾ ਹੀ ਮੇਰਾ ਮੈਸੇਜ ਹੈ ਕਿ ਤੁਸੀਂ ਜੇ ਆਪਣੇ ਆਪ 'ਚ ਹਿੰਮਤ ਰੱਖੋਗੇ ਤਾਂ ਤੁਸੀਂ ਸਭ ਕੁਛ ਕਰ ਸਕਦੇ ਹੋ ਮੈਂ ਵੀ ਕਰਨੀ ਹੈ ਮੈਂ ਅੰਮ੍ਰਿਤ ਛਕਿਆ ਮੈਂ ਸ੍ਰੀ ਸਾਹਿਬ ਪਾਈ ਹੋਈ ਹੈ ਜੇ ਲੋੜ ਪਏਗੀ ਤਾਂ ਉਹ ਵੀ ਕੋਈ ਗੱਲ ਨਹੀਂ ਹੈ ਹਿੰਮਤ ਸੱਚੇ ਪਾਤਸ਼ਾਹ ਹੀ ਹਿੰਮਤ ਦਿੰਦਾ ਕੋਈ ਹੋਰ ਨਹੀਂ ਦੇ ਸਕਦਾ ਤੁਸੀਂ ਗੱਲ ਕੀਤੀ ਹੈ ਰਾਤ ਬਰਾਤੇ ਦੀ ਗੱਲ ਆਪਾਂ ਕਰਦੇ ਤੁਸੀਂ ਕਿਹਾ ਕਿ 10-11 ਵੱਜ ਜਾਂਦੇ ਲਗਭਗ ਤੁਹਾਨੂੰ ਮਤਲਬ ਕੰਮ ਖਤਮ ਕਰਦੇ ਆ ਫਿਰ ਘਰ ਪਹੁੰਚਦੇ ਆ ਵੀ ਇੱਕ ਲੇਡੀ ਦੀ ਸਿਕਿਉਰਿਟੀ ਸਭ ਤੋਂ ਵੱਡਾ ਜਿਹੜਾ ਹੈ ਇਸ਼ੂ ਅੱਜ ਦੇ ਜੋ ਕਿ ਸਮੇਂ ਦੇ ਵਿੱਚ ਜਿਹੜਾ ਉਹ ਮੰਨਿਆ ਜਾਂਦਾ ਕਿ ਇੱਕ ਕੁੜੀ ਆ ਇਕੱਲੀ ਘਰ ਤੋਂ ਬਾਹਰ ਨਿਕਲਣਾ ਉਹਦੇ 'ਚ ਵੀ ਕਾਫੀ ਜ਼ਿਆਦਾ ਮਤਲਬ ਸਿਕਿਉਰਿਟੀ ਇਸ਼ੂਜ਼ ਆ ਜਾਂਦੇ ਨੇ ਫਿਰ ਤੁਹਾਨੂੰ ਕਦੀ ਐਂ ਨਹੀਂ ਲੱਗਿਆ ਕਿਉਂਕਿ ਜ਼ਰੂਰੀ ਨਹੀਂ ਹੈ ਕਿ ਹਰ ਕਸਟਮਰ ਤੁਹਾਡੀ ਸਿਰਫ ਸਰਾਹਨਾ ਹੀ ਕਰੇ ਬਹੁਤ ਸਾਰੇ ਕਸਟਮਰ ਸ਼ਾਇਦ ਤੁਹਾਨੂੰ ਇੱਦਾਂ ਦੇ ਵੀ ਟੱਕਰਦੇ ਹੋਣਗੇ ਜਿਹੜੇ ਸ਼ਾਇਦ ਤੁਹਾਨੂੰ ਬੋਲਦੇ ਵੀ ਹੋਣਗੇ ਜਾਂ ਕੁਛ ਇੱਦਾਂ ਦੀ ਉਹਨਾਂ ਨੂੰ ਫਿਰ ਕਿੱਦਾਂ ਫੇਸ ਕਰਦੇ ਹੋ ਖਾਸ ਕਰਕੇ ਆਪਣੀ ਸਿਕਿਉਰਿਟੀ ਨੂੰ ਕਿੱਦਾਂ ਦੇਖਦੇ ਹੋ ਕਿਉਂਕਿ ਰਾਤ ਦਾ ਸਮਾਂ ਜਿਹੜਾ ਹੈ ਚਲੋ ਮੰਨਿਆ ਕਿ ਅੱਜ ਦੀ ਜਿਹੜੀ ਦੁਨੀਆ ਥੋੜ੍ਹੀ ਸੇਫ ਹੈ ਲੇਡੀਜ਼ ਲਈ ਪੰਜਾਬ ਦੀ ਮੈਂ ਗੱਲ ਕਰਾਂ ਚੰਡੀਗੜ੍ਹ ਦੀ ਮੈਂ ਗੱਲ ਕਰਾਂ ਲੇਡੀਜ਼ ਸੇਫ ਨੇ ਬਟ ਫਿਰ ਵੀ ਕਿਤੇ ਨਾ ਕਿਤੇ ਸਵਾਲ ਜ਼ਰੂਰ ਆਉਂਦੇ ਹੋਣ ਸਰ ਸਵਾਲ ਇੱਦਾਂ ਹੈ ਦੇਖੋ ਹੁਣ ਮੈਂ ਕਈ ਵਾਰੀ ਰਾਤੀ 10 ਵਜੇ ਵੀ ਗਈ ਹਾਂ 10:30 ਵਜੇ ਵੀ ਗਈ ਹਾਂ ਫਸਟਲੀ ਐਟਮੋਸਫੇਅਰ ਚੰਡੀਗੜ੍ਹ ਦਾ ਐਟਮੋਸਫੇਅਰ ਬਹੁਤ ਓਕੇ ਹੈ ਸੈਕਿੰਡ ਚੀਜ਼ ਗਰਲਸ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਬੰਦੇ 'ਚ ਬੰਦੇ ਨੂੰ ਪਹਿਚਾਨਣ ਦੀ ਸਾਡੇ ਵਿੱਚ ਸਭ ਤੋਂ ਵੱਡੀ ਕਲਾ ਹੁੰਦੀ ਹੈ ਅਗਰ ਕੋਈ ਕਸਟਮਰ ਮੈਨੂੰ ਇੱਦਾਂ ਲੱਗਦਾ ਕਿ ਹਾਂ ਉਹਨੇ ਡਰਿੰਕ ਕੀਤੀ ਹੋਈ ਹੈ ਜਾਂ ਇੱਦਾਂ ਦਾ ਫਸਟਲੀ ਮੈਂ ਆਪਣੀ ਸਿਕਿਉਰਿਟੀ ਨੂੰ ਲੈ ਕੇ ਚੱਲਾਂ ਤਾਂ ਮੈਂ ਉਹਨਾਂ ਨੂੰ ਬਾਹਰ ਹੀ ਬੁਲਾ ਲੈਂਦੀ ਹਾਂ ਠੀਕ ਹੈ ਕਿ ਤੁਸੀਂ ਬਾਹਰ ਆ ਕੇ ਆਪਣਾ ਔਡਰ ਲੈ ਲਓ ਅਦਰਵਾਈਜ਼ ਕੈਂਸਲ ਠੀਕ ਹੈ ਬਾਕੀ ਜੇ ਗੱਲ ਕਰੀਏ ਤਾਂ ਕਈ ਵਾਰੀ ਸਿਸਟਰ ਵੀ ਆ ਜਾਂਦੀ ਹੈ ਨਾਲ ਕੋਈ ਪ੍ਰੋਬਲਮ ਇੱਦਾਂ ਦੀ ਮੈਨੂੰ ਅੱਜ ਤੱਕ ਗਰਲਸ ਨੂੰ ਬਹੁਤ ਆਈ ਹੈ ਕਈ ਡਿਲੀਵਰੀ ਗਰਲਸ ਹੈ ਜ਼ੋਮੈਟੋ 'ਚ ਕੰਮ ਕਰ ਰਹੀ ਹੈ ਕਈ ਗਰਲਸ ਨੂੰ ਆਉਂਦੀ ਵੀ ਹੈ ਪ੍ਰੋਬਲਮ ਉਹ ਕਿਉਂ ਆਉਂਦੀ ਹੈ ਕਿਉਂਕਿ ਉਹ ਉੱਥੇ ਆਪਣੀ ਹਿੰਮਤ ਹਾਰ ਜਾਂਦੇ ਨੇ ਮੈਂ ਕਦੀ ਹਿੰਮਤ ਨਹੀਂ ਆ ਰਹੀ ਮੈਨੂੰ ਰੱਬ ਨੇ 2 ਬਾਜੂਆਂ ਦਿੱਤੀਆਂ ਨੇ ਕੁਛ ਟੈਕਟਿਕਸ ਇੱਦਾਂ ਦੀ ਆਉਂਦੀਆਂ ਕਿ ਜੇ ਤੁਹਾਡੇ 'ਤੇ ਕੋਈ ਵਾਰ ਕਰੇਗਾ ਤਾਂ ਤੁਸੀਂ ਕਿੱਦਾਂ ਉਹਦੇ 'ਤੇ ਵਾਰ ਕਰਨਾ ਉਹ ਵੀ ਟੈਕਟਿਕਸ ਮੇਰੇ ਕੋਲ ਕੁਝ ਤਾਂ ਆਪਣੀਆਂ ਹੈ ਹੀ ਨੇ ਬਾਕੀ ਮੈਨੂੰ ਅੱਜ ਤੱਕ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਸੋ ਹੁਣ ਕੀ ਮੈਸੇਜ ਰਹੇਗਾ ਲੇਡੀਜ਼ ਨੂੰ ਖਾਸ ਕਰਕੇ ਕਿਉਂਕਿ ਤੁਸੀਂ ਇੱਕ ਐਸਾ ਕੰਮ ਕਰ ਰਹੇ ਹੋ ਜਿਹੜਾ ਸ਼ਾਇਦ ਮੰਨਿਆ ਜਾਂਦਾ ਕਿ ਮਰਦਾਂ ਦਾ ਹੀ ਕੰਮ ਆ ਪਰ ਤੁਸੀਂ ਇੱਕ ਲੇਡੀ ਹੋ ਕੇ ਕੰਮ ਕਰ ਰਹੇ ਹੋ ਸੋ ਕੀ ਮੈਸੇਜ ਉਹਨਾਂ ਲੇਡੀਜ਼ ਨੂੰ ਜਾਂ ਉਹਨਾਂ ਕੁੜੀਆਂ ਨੂੰ ਦੇਣਾ ਚਾਹੋਗੇ ਜੋ ਕਈ ਵਾਰੀ ਅੱਜ ਦੇ ਸਮੇਂ ਦੇ ਵਿੱਚ ਜਾਂ ਫਿਰ ਕਹਿ ਲਈਏ ਕਿਸੇ ਵੀ ਕਾਰਨ ਕਰਕੇ ਹਿੰਮਤ ਹਾਰ ਜਾਂਦੀਆਂ ਨੇ ਜਾਂ ਫਿਰ ਆਪਣੇ ਕਰੀਅਰ ਨੂੰ ਅੱਗੇ ਨਹੀਂ ਵਧਾ ਪਾਉਂਦੀਆਂ ਫਿਰ ਉਹਨਾਂ ਨੇ ਕੀ ਮੈਸੇਜ ਰਹੂਗਾ ਤੁਹਾਨੂੰ ਉਹਨਾਂ ਵਾਸਤੇ ਮੇਰਾ ਇਹੀ ਮੈਸੇਜ ਹੈ
कि उठो खड़े होवो, अपने वास्ते खड़े होना ही पड़ेगा, स्पेशली फॉर सिंगल मदर। अगर कई कह दें दी है मेरा डिवोर्स हो गया या मेरे हस्बैंड ने मैनू छड़ दिता तो मैं अगों की करा। जे तुहाडे कोल व्हीकल है, लाइसेंस है, तुसी ये जॉब करो। अगर तुहानू लगता साडा बच्चा छोटा है, वह अकेला घर नहीं रह पाएगा, तुसी नाल उहनू भी लैके जा सकते हो। ये जॉब इदां दी है। हुण तुसी किसी ऑफिस च अपना बच्चा लैके जाओगे, चार दिन लैके जाओगे, पंजवें दिन ऑफिस वाले तुहानू कह देणगे भी अपनी जॉब छड़ दो। बट ये इदा की जॉब है कि तुसी अपने बच्चे दे नाल भी काम कर सकते हो। तो मैं तो इन्ना ही कहांगी, जे अगर किसी ने मेहनत करनी है तो वह तो ये नहीं सोचेगा कि जॉब छोटी है या वड्डी है। क्योंकि मैं भी वैल एजुकेटिड है, MBA करके भी मैं ये जॉब कर रही हूँ, बिकॉज ऑफ कि मैनू कुछ बच रहा है, मेरा फ्यूचर बन रहा है अगे। मेरा ड्रीम है कि मैं अपना घर बनावा। हर कोई कह छड़ दे कुड़ियां दा पेक्या घर भी नहीं हैगा, सोहरा घर भी नहीं हैगा। बट तुसी जे अपने आप ते हिम्मत रखोगे ना, तुसी अपना घर भी बना सकते हो। तो मैं इसी कोशिश लगी हुई हाँ, सच्चे पातशाह मेरे रखे आंदे एक साल दे विच शायद मैं अपना घर बना लवा। तो मैं तो इन्ना ही मैसेज देवांगी, उठो खड़े होवो, हिम्मत करो तो अपना काम करो। बहुत बहुत धन्यवाद अकविंदर, असं भी उम्मीद करते हैं जो थोड़ा सपना थोड़ा अपना घर बना जल्द तो जल्द पूरा हो। धन्यवाद, थैंक यू सो मच। सो इस दिन साढ़े अकविंदर कौर जो कि तुसीं देखिया किस तरीके दे नाल स्विगी दे विच लग के डिलीवरी लेडी का काम करते। हालांकि जिदा असीं तुहानूं पहले भी जिक्र किया, यह काम अक्सर मन्या जांदा कि शायद मुंडिया का काम है, पर इन्हां दा कहना है कि किसी भी औरत नूं खास करके हिम्मत नहीं हारनी चाहिए। तुहाडे कोल सिर्फ एक लाइसेंस होना चाहिए तो एक एक्टिवा होनी चाहिए या फिर एक स्कूटर होना चाहिए जिसनों तुसीं चला के इस काम नूं कर सकते हो। हालांकि हिम्मत हारन की खास करके वड्डी एग्जाम्पल इन्हां दित्ती जिहड़ी सिंगल मदरस जिन्हां नूं कई बार दिक्कत आ जाती है तो वह सोचते हैं कि की कम किया जाए। सो उस दे लई भी कितने कितने एक वड्डी मिसाल साबित हो सकती है। अकविंदर कौर एको गल जरूर कहिंदे ने कि हिम्मत नहीं हारनी, जे हिम्मत हार गए तो रह गए, जे हिम्मत कर गए तो शायद जो तुसी अपनी जिंदगी पाना चाहते हो तुसी पा सकते हो। कैमरा पर्सन प्रवीण दे नाल साजन अरोड़ा, स्काई न्यूज़ पंजाब, चंडीगढ़।